अज 16 अगस्त नू पटियाला जिले दे विच कोविड दी की स्थिति है उहदे बारे जानकारी दे रहे ने सिविल सर्जन पटियाला डॉक्टर हरीश मल्होत्रा जी। अज सानू जिहड़ी रिपोर्ट्स मिलियां 800 दे करीब, उहनां चों 141 केसिस पॉजिटिव आए हैं, जिस नाल टोटल केसां दी गिनती 3778 हो गई है। और मिशन फतेह तहत भी सानू कामयाबी मिली है, जिस तहत साडे करीब अज 93 केस असी ठीक होने तो बाद डिस्चार्ज कर दिते ने, ते जिस नाल ठीक होने वाले केसां दी गिनती 2403 हो गई है। अनफॉर्चुनेटली 77 टैस्ट भी हुई हैं, ते हुण एक्टिव केसां दी गिनती 1298 है। जिहड़े 141 नवे केस मिले हैं, इन्हां चों 65 पटियाला शहर चों, 20 राजपुरा, 16 नाभा, 8 समाणा, 3 ਘੱਗਾ ਤੇ ਬਾਕੀ ਵੱਖ ਵੱਖ ਵਿਲੇਜਸ ਚੋਂ ਮਿਲੇ ਹੈ। 12 ਪੁਲਿਸ ਕਰਮੀ ਵੀ ਪਾਜ਼ਿਟਿਵ ਪਾਏ ਗਏ ਨੇ, ਤੇ ਗਾਈਡਲਾਈਨ ਦੇ ਮੁਤਾਬਕ ਇਹਨਾਂ ਸਾਰਿਆਂ ਨੂੰ ਹੋਮ ਆਈਸੋਲੇਸ਼ਨ ਜਾਂ ਕੋਵਿਡ ਕੇਅਰ ਸੈਂਟਰ ਜਾਂ ਰਜਿੰਦਰਾ ਹਸਪਿਟਲ ਸ਼ਿਫਟ ਕਰਵਾਇਆ ਜਾ ਰਿਹਾ। ਔਰ ਇਹਨਾਂ ਦੀ ਵੀ ਕੰਟੈਕਟ ਟ੍ਰੇਸਿੰਗ ਕੀਤੀ ਜਾ ਰਹੀ ਹੈ। 7 ਸੈਂਪਲਸ ਬਾਹਰਲੇ ਰਾਜਾਂ ਤੋਂ ਆਏ ਹੋਏ ਵਿਅਕਤੀਆਂ ਦੇ ਵੀ ਪਾਜ਼ਿਟਿਵ ਆਏ ਨੇ, ਤੇ ਜਿਹੜੀਆਂ 2 ਟੈਸਟ ਹੋਈਆਂ ਉਹ ਧਰਮਪੁਰਾ ਬਾਜ਼ਾਰ ਦੇ ਕੋਈ 65 ਈਅਰ ਬਜ਼ੁਰਗ ਲੇਡੀਜ਼ ਸਨ, ਜੋ ਕਿ ਪੁਰਾਣੇ ਸਾਹ ਦੀ ਤਕਲੀਫ ਨਾਲ ਔਰ ਸ਼ੂਗਰ ਦੀ ਤਕਲੀਫ ਨਾਲ ਔਰ ਹਾਈਪਰਟੈਂਸ਼ਨਲ ਪੀੜਿਤ ਸਨ। ਹਾਸਪਿਟਲ ਦਾਖਲ ਹੋਏ ਸੀ ਪਰ ਅਨਫੋਰਚੁਨੇਟਲੀ ਐਕਸਪਾਇਰ ਹੋ ਗਏ। ਔਰ ਇੱਕ ਗੁਰਬਖਸ਼ ਕਲੋਨੀ ਦਾ 35 ਸਾਲਾ ਯੁਵਕ ਸੀ, ਜੋ ਕਿ ਲੀਵਰ ਆਦਿ ਦੀ ਪ੍ਰੋਬਲਮ ਨਾਲ ਗ੍ਰਸਤ ਸੀ, ਉਹ ਵੀ ਬਚਾਇਆ ਨਹੀਂ ਜਾ ਸਕਿਆ। ਔਰ ਅੱਜ ਵੀ ਅਸੀਂ 800 ਦੇ ਕਰੀਬ ਵੱਖ ਵੱਖ ਥਾਵਾਂ ਤੋਂ ਸੈਂਪਲ ਲਏ ਨੇ, ਤਕਰੀਬਨ 8276 ਸੈਂਪਲ ਲੈ ਚੁੱਕੇ ਹਾਂ ਅਸੀਂ, ਜਿਨ੍ਹਾਂ ਚੋਂ 3778 ਪੋਜ਼ਿਟਿਵ ਨੇ, ਐਕਟਿਵ ਕੇਸ ਸਾਡੇ 1298 ਨੇ, ਅਤੇ ਤਕਰੀਬਨ 1350 ਕੇਸਿਸ ਦੀ ਸੈਂਪਲ ਦੀ ਰਿਪੋਰਟ ਆਉਣੀ ਬਾਕੀ ਹੈ। ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਰਾਪੋ ਮਾਜਰਾ ਅਤੇ ਨਾਭਾ ਦੇ ਮਾਈਕਰੋ ਕੰਟੇਨਮੈਂਟ ਜ਼ੋਨਸ 'ਚੋਂ ਵੀ ਜਿਹੜੇ ਸੈਂਪਲ ਲੈ ਰਹੇ ਨੇ, ਉਹਨਾਂ 'ਚੋਂ ਨਵੇਂ ਪੋਜ਼ਿਟਿਵ ਕੇਸ ਮਿਲ ਰਹੇ ਨੇ। ਇਸ ਕਰਕੇ ਮਾਈਕਰੋ ਕੰਟੇਨਮੈਂਟ ਜ਼ੋਨਸ ਦੇ ਨਿਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਬੇਧੜਕ ਹੋ ਕੇ ਅੱਗੇ ਆ ਕੇ ਆਪਣੀ ਸੈਂਪਲਿੰਗ ਕਰਾਓ, ਤਾਂ ਕਿ ਜਲਦੀ ਤੋਂ ਜਲਦੀ ਆਪਾਂ ਇਸ 'ਤੇ ਕੋਵਿਡ-19 ਤੇ ਕਾਬੂ ਪਾ ਸਕੀਏ, ਬਿਨਾਂ ਕਿਸੇ ਹਿਚਕ ਦੇ ਅੱਗੇ ਆ ਕੇ ਆਪਣੀ ਸੈਂਪਲਿੰਗ ਕਰਾਓ। ਔਰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਡੇਂਗੂ ਅਤੇ ਕੋਵਿਡ ਦੀਆਂ ਜਿਹੜੀਆਂ ਆਪਣੀ ਗਾਈਡਲਾਈਨਸ ਹੈ ਉਹਨਾਂ ਨੂੰ ਇਨ ਬਿਨ ਪਾਲਣਾ।